गुण गोविंद गायो नहीं जन्म कारत कीना, कहो नानक हर भज मना जिह बिध जल को मीना। सतनाम श्री वाहिगुरु साहिब जी। दोहरा आता पंचम अध्याय मैं वर्णन करै विचार, खट छंद चित चंद जन श्रुत धर सुन उदार। वाहिगुरु जी का खालसा वाहिगुरु जी की फतेह। श्रोता जनों, अकाल पुरख परमात्मा साक्षी रूप हाजर नाजर सबना दे हिरदे विच, आप समूह संगतां गुरु के प्यारे अते संत महात्मा सब दी सीसा नाल जो पातशाह अपने विचार आप करा रहे हैं, भावें ये धार्मिक जो कह लो राजनीति है, धर्म की राजनीति है, सारतावली उसतियां जुगतियां वाली नीति है। इस विच वख वख तरह के कह लो पक्ष बयान किए हैं, विद्या की है, ज्ञान की है, सेवा किवें करनी है, गुरु उस्ताद कौन होंगे हैं उन्होंने किवें सेवा करनी है, धर्म की है। तो हुण इस अध्याय विच ये दसते हैं बंदिया कि जड़े चंगी चीज़ा हैं उन्हों ग्रहण कर लै, किहड़े किहड़े काम करने, दान कित्थे देना है, तो नाल किहड़े किहड़े कार्ज करने हैं उस बारे बयान कर लगे हैं, विचार बारे। आओ, पंजवां अध्याय अज आरंभ हो रहा है, सतगुर पातशाह की कृपा नाल आओ सारे गुरु के प्यारे श्रवण करिए जी। दो हथ पंचम अध्याय मैं वर्णन करें विचार। कवि पंडित हरदयाल जी, देखो असी पंडित शब्द सुन के कई बारी किंतु करते भी तो वो दूजे धर्म का होगा। पंडित का आखिरी अर्थ है पंडा प्लस इत, पंडा कहते बुद्धि, इत तीक्षण बुद्धि, तेज बुद्धि, जिहदी बुद्धि तेज होवे उहनूं कहिंदे पंडित। गुरबाणी विच वचन है सो पंडित जो मन पर बहुत है, ऐसे पंडित विद्वान होए जिहड़े अपने मन नूं ही ज्ञान देंदे सन, अपने मन का आत्म ज्ञान प्राप्त करते सन, मन दे अंदर खोज करते सन। पंडित गुलाब सिंह जी, पंडित नारायण सिंह जी, कई महापुरुष होए, पंडित करतार सिंह दाखा विद्वान होए, एक खिताब हुंदा सी। अज भी कह दें कोई विद्वान हो कहते पंडित जी आओ बैठो जी। गुरमत विच भी खालसा जी ये शब्द बुरा नहीं है, पर साढ़े मन में वो शब्द बैठ गया बुरा, एक नू असी बुरा समझ के सब नू बुरा नहीं समझना। इस करके पंडित हरदयाल जी इस ग्रंथ के कर्ता हैं, लिखण वाले, तो उस विच केड़े केड़े एक गल्लां कर रहे हैं, इन्हां गल्लां बारे अज श्रवण करिए। अथ हुण पंचम अध्याय मैं, पंचम अध्याय के पंजवें अध्याय वर्णन करें विचार। वर्णन कहते बयान करना, लिखना। हुण विद्वान जी महापुरश कि इस अध्याय विचार बारे लिखते भी विचार की करनी है, किवें विचार कित्थे करनी कित्थे नहीं करनी। अष्ट छंद चित चंद जन श्रुत तर सुन उदार। ऐ श्रोता जनो, श्रेष्ठ विचार बारे ये छे छंद हैं, खष्ट छंद चित चंद जन, बंदे दे मन रूपी चंद्रमा नू ये खिड़ाण वाले हैं। जिवें चंद्रमा पूरा चढ़िया हुंदा, पूर्णमाशी का चंद्रमा खिड़िया हुंदा ना, उस वांग इस तरह वो चंद्रमा प्रकाशमय हुंदा है, ते बंदे दा मन प्रकाशमय करन लई, बंदे नू ज्ञान देन लई ये छे छंद सुनो जी। गौरव प्राप्त दान करी तन। हुण बंदा पहला अपनी वड्याई चाहुंदा है, गौरव कहिंदे वड्याई, इज्जत, माण, बंदे नू माण मिलना चाहिए। माण दी प्राप्ति लई बंदा की करदा है, वो की करे धन दा दान करे, आउंदा ना कि बंदा पैसे दा धन दा दान करन नाल उहनूं दुनिया विच वड्याई मिलेगी, प्राप्त बड़ाई प्राप्त होगी ना, प्राप्ति आ गया ना, गौरव प्राप्ति, गौरव की प्राप्ति लई दान करे धन, धन दा दान करे। अन्न संग्रह कर गौरव नह जाय। ऐ बंदिया, जेड़ा तू पैसा इकट्ठा करी जा रहे है, इकट्ठा करके अपना कह लो घर तो भर रहे, पर दान नहीं कर रहा तेनों वड्याई नहीं मिलेगी। आम कहने देखो जी बंदा बड़ा दानी है, वड्याई होंदी ना समाज में,
ਇਸੇ ਤਰ੍ਹਾਂ ਜਿਹੜਾ ਬੰਦਾ ਦਾਨ ਕਰਦਾ ਉਹਦੀ ਵਡਿਆਈ ਹੁੰਦੀ ਹੈ, ਜਿਹੜਾ ਨਹੀਂ ਕਰਦਾ ਉਹਦੀ ਵਡਿਆਈ ਨਹੀਂ ਹੁੰਦੀ। ਸਾਵਤੇ ਉੱਚੇ ਬਾਦ ਬਾਰਦ ਜੈਸੇ, ਜਿਵੇਂ ਬਾਰਦ ਕਹਿੰਦੇ ਬੱਦਲ, ਬੱਦਲ ਬਹੁਤ ਸਭ ਤੋਂ ਉੱਚੇ ਹੁੰਦੇ ਹਨ। ਬਾਰਦ ਅਦੋ ਪਾਏ ਪੁੰਨ ਤੈਸੇ, ਪਰ ਜਦੋਂ ਬਾਦਲ ਨੀਵੇਂ ਹੋ ਜਾਣ, ਬੱਦਲ ਨੀਵੇਂ ਆ ਜਾਣ ਤਾਂ ਹੀ ਵਰਖਾ ਕਰਦੇ ਹਨ। ਜੇ ਬੱਦਲ ਉੱਚਾ ਹੀ ਰਹੇ ਕਹਿੰਦੇ ਇਹ ਬੱਦਲ ਬੜੇ ਉੱਚੇ, ਇਹ ਨਹੀਂ ਵਰਖਾ ਕਰਨ ਵਾਲੇ, ਇਹਨਾਂ 'ਚ ਮੀਂਹ ਨਹੀਂ ਆਉਣਾ, ਮੀਂਹ ਦੀ ਆਸ ਰੱਖੋ ਨਾ। ਜਿਹੜੇ ਬੱਦਲ ਜਿੰਨੇ ਨੀਵੇਂ ਹੋਣਗੇ ਨਾ, ਛਾ ਜਾਣਗੇ ਸਾਰੇ ਪਾਸੇ, ਅਤੇ ਉਨੇ ਹੀ ਵਰਖਾ ਕਰਦੇ ਹਨ। ਇਸ ਕਰਕੇ ਨੀਵਾਂ ਬੰਦਾ ਜਿਹੜਾ ਦਾਨ ਕਰਨ ਵਾਲਾ, ਜਿਹਦਾ ਹੱਥ ਨੀਵਾਂ ਹੋਵੇ ਉਹ ਦੇਣ ਵਾਲਾ ਹੈ, ਜਿਹਦੀ ਬਿਰਤੀ ਨੀਵੀਂ ਹੋਵੇ ਭਾਵ ਕਿ ਮਨ ਬਿਰਤੀ ਦਾਨ ਕਰਨ ਵਾਲੀ ਹੋਵੇ ਉਹ ਵਡਿਆਈ ਪ੍ਰਾਪਤ ਕਰਦਾ ਹੀ ਕਰਦਾ ਹੈ। ਜਿਉਂ ਇੱਕ ਬਾਪੀ ਤੋਏ ਇੱਕ ਸੰਗ ਮਿਲ ਮੁਦਰ ਅਤ, ਇਹ ਮਨਾ ਜਿਵੇਂ ਇੱਕ ਬੌਲੀ ਦਾ ਪਾਣੀ ਜਾਂ ਕਿਸੇ ਚੀਜ਼ ਦਾ ਪਾਣੀ, ਖੂਹ ਦਾ ਪਾਣੀ ਹੋਵੇ, ਉਹ ਖੂਹ ਦਾ ਪਾਣੀ, ਬੌਲੀ ਦਾ ਪਾਣੀ, ਕੋਈ ਵੀ ਪਾਣੀ ਹੈ, ਜੇ ਉਹ ਪਾਣੀ ਈਖ ਕਹਿੰਦੇ ਗੰਨਾ, ਆਮ ਕਮਾਦ ਅਸੀਂ ਕਹਿੰਦੇ ਹਾਂ ਪਿੰਡਾਂ ਵਿੱਚ, ਗੰਨਾ ਕਮਾਦ ਸ਼ੂਗਰ ਕੈਨ ਜਿਹਨੂੰ ਇੰਗਲਿਸ਼ 'ਚ ਕਹਿੰਦੇ ਹਾਂ, ਅਤੇ ਉਸ ਨਾਲ ਮਿਲ ਕੇ ਉਹ ਪਾਣੀ ਮਿੱਠਾ ਹੋ ਜਾਂਦਾ, ਭਾਵੇਂ ਪਾਣੀ ਖਾਰਾ ਵੀ ਹੋਵੇ ਨਾ, ਜਿਸ ਮਰਜ਼ੀ ਪਾਣੀ ਹੋਵੇ, ਉਹ ਪਾਣੀ ਗੰਨੇ ਨਾਲ ਮਿਲ ਕੇ ਮਿਠਾਸ ਆਉਂਦੀ, ਦੇਖੋ ਉਹਦੇ ਨਾਲ ਫਿਰ ਰਸ ਬਣਦਾ ਹੈ, ਸ਼ੱਕਰ ਗੁੜ ਆਦਿ ਬਣਦੇ ਹਨ, ਉਹੀ ਫਿਰ ਮਿਠਾਸ ਵਿੱਚ ਬਦਲ ਜਾਂਦਾ ਹੈ। ਕਟੁਤਾ ਕਹਿੰਦੇ ਕੌੜਾ, ਉਹੀ ਪਾਣੀ ਜੇ ਨਿੰਮ ਨਾਲ ਮਿਲ ਜਾਵੇ ਤਾਂ ਕੌੜਾ ਬਣ ਜਾਂਦਾ, ਹੈ ਤਾਂ ਪਾਣੀ ਹੈ। ਜਿਹਦਾ ਸੰਗ ਕਰੇਗਾ ਉਹ ਸੰਗ ਕਰਨ ਵਾਲੀ ਚੀਜ਼ ਮਿੱਠੀ ਹੈ ਅਤੇ ਮਿੱਠਾ ਹੋ ਜਾਏਗਾ, ਚੀਜ਼ ਕੌੜੀ ਹੈ ਅਤੇ ਕੌੜਾ ਹੋ ਜਾਏਗਾ। ਇਸੇ ਤਰ੍ਹਾਂ ਭੋਜਨ ਪਾਤਰ ਕੁਪਾਤਰ ਤਿਉਂ, ਕਿਸੇ ਨੂੰ ਭੋਜਨ ਛਕਾਉਣਾ, ਦਾਨ ਕਰਨਾ, ਦੇਖੇ ਅਧਿਕਾਰੀ ਹੈ ਜਾਂ ਨਹੀਂ ਅਧਿਕਾਰੀ, ਅਣਅਧਿਕਾਰੀ, ਅਧਿਕਾਰੀ ਨਹੀਂ ਹੁੰਦਾ, ਕਈ ਅਣਅਧਿਕਾਰੀ ਹੁੰਦੇ ਹਨ, ਕਈ ਲੋੜਵੰਦ ਹੁੰਦੇ, ਲੋੜਵੰਦ ਕਹਿੰਦੇ ਪਾਤਰ ਅਤੇ ਲੋੜਵੰਦ ਨਹੀਂ ਅਪਾਤਰ। ਇਸ ਤਰ੍ਹਾਂ ਭੋਜਨ ਛਕਾਉਣ ਲਈ, ਧਨ ਦਾਨ ਕਰਨ ਲਈ ਬੰਦਿਆ ਦੇਖ ਪਹਿਲਾਂ ਕਿ ਬੰਦਾ ਅਧਿਕਾਰੀ ਹੈ ਜਾਂ ਨਹੀਂ ਹੈ। ਇਹ ਬੰਦਿਆ ਵਿਚਾਰ ਕਰ, ਦੇਖੋ ਗੱਲ ਸੀ ਨਾ ਵਿਚਾਰ ਕਰਨੀ, ਸਾਰੇ ਵਿਚਾਰ ਕਰ, ਦਾਨ ਦੇਣ ਵੇਲੇ ਵਿਚਾਰ ਕਰੀ, ਫਲੀਭੂਤ ਦਾਨੰ ਸੁਭੰਗ ਪਾਤਰ ਦਿਓ। ਫਲੀਭੂਤ, ਫਲੀਭੂਤ ਕਹਿੰਦੇ ਪ੍ਰਫੁੱਲਿਤ ਹੁੰਦਾ ਹੈ, ਦੇਣਾ ਲਾਭਦਾਇਕ ਹੈ, ਭਲਾ ਹੈ, ਉੱਥੇ ਦਾਨ ਦੇਣਾ ਭਲਾ ਹੈ। ਜੇ ਪਾਤਰ ਚੰਗਾ ਹੈ, ਅਧਿਕਾਰੀ ਹੈ, ਤੁਹਾਡੀ ਕਦਰ ਕਰੇਗਾ, ਪੈਸੇ ਨੂੰ ਉਹਦਾ ਵਧੀਆ ਇਸਤੇਮਾਲ ਕਰੇਗਾ, ਨਸ਼ਾ ਆਦਿ ਨਹੀਂ ਕਰੇਗਾ, ਉੱਥੇ ਤਾਂ ਦਾਨ ਦੇਣਾ ਭਲਾ ਹੈ। ਸੁਭੰਗ ਚੰਗਾ ਪਾਤਰ ਵੇਖ ਕੇ ਉੱਥੇ ਦਾਨ ਦਈਏ। ਯਥਾ ਬੀਜ ਬੋਇਓ ਸੋ ਖੇਤਰ ਅਖਯੋ, ਜਿਵੇਂ ਕੋਈ ਬੀਜ ਬੋਣਾ ਹੈ ਤਾਂ ਚੰਗੀ ਤਰ੍ਹਾਂ ਖੇਤ ਵੇਖੋ ਪਹਿਲਾਂ, ਖੇਤ ਲਾਇਕ ਹੈ, ਚੰਗਾ ਖੇਤ ਹੈ, ਇਹ ਫਸਲ ਪੈਦਾ ਕਰੇਗਾ। ਜੇ ਉੱਥੇ ਕੱਲਰ ਧਰਤੀ ਹੈ, ਉੱਥੇ ਬੀਜ ਪਾਉਣ ਦਾ ਕੀ ਫਾਇਦਾ, ਬੀਜ ਵੀ ਗਿਆ ਨਾ, ਇਤਨੀ ਮਿਹਨਤ ਵੀ ਕਰ ਰਹੇ, ਬੀਜ ਵੀ ਗਿਆ, ਅਤੇ ਇਸੇ ਤਰ੍ਹਾਂ ਦਾਨ ਦੇ ਰਹੇ ਹੋ। ਜੇ ਦਾਨ ਦੇਣ ਵੇਲੇ ਵੀ ਬੰਦਿਆ ਤੇਰਾ ਕਹਿ ਲਓ ਦਾਨ ਦਿੱਤਾ ਸਫਲਾ ਨਹੀਂ, ਤਾਂ ਫਾਇਦਾ ਕੀ, ਤੇਰਾ ਦਾਨ ਵੀ ਗਿਆ ਅਤੇ ਅੱਗੇ ਲੈਣ ਵਾਲਾ ਉਹ ਵੀ ਅਧਿਕਾਰੀ ਨਾ ਬਣਿਆ, ਉਹਦੀ ਵੀ ਇੱਛਾ ਤਮੰਨਾ ਪੂਰੀ ਨਹੀਂ ਹੋਈ, ਉਹਦੀ ਵੀ ਤਾਮਸ ਬਿਰਤੀ ਗਈ ਨਹੀਂ। ਇਸ ਕਰਕੇ ਜਿਵੇਂ ਬੀਜ ਬੋਇਆ ਹੈ ਅਤੇ ਉਹ ਬੀਜ ਚੰਗੀ ਧਰਤੀ 'ਤੇ ਬੋਇਆ ਹੋਵੇ, ਸ੍ਰੇਸ਼ਟ ਧਰਤੀ 'ਤੇ, ਅਤੇ ਉਹ ਪ੍ਰਫੁੱਲਿਤ ਹੁੰਦਾ ਹੀ ਹੁੰਦਾ ਹੈ। ਅਤੇ ਕੁਪਾਤਰ ਕਹਿੰਦੇ ਅਣ ਅਧਿਕਾਰੀ, ਜਿਹੜਾ ਅਧਿਕਾਰੀ ਨਹੀਂ, ਅਣ ਅਧਿਕਾਰੀ ਹੈ, ਅਯੋਗਿਆ ਬੰਦਾ ਹੈ, ਅਤੇ ਉਹਨੂੰ ਦਾਨ ਦੇਣਾ ਇਸ ਤਰ੍ਹਾਂ ਹੈ। ਖੇਤਰ ਹੈ ਜਿਹੜਾ ਭੈੜਾ ਖੇਤ ਹੈ, ਕੱਲਰ ਧਰਤੀ ਹੈ, ਜਿਸ ਵਿੱਚ ਕੋਈ ਫਸਲ ਪੈਦਾ ਹੁੰਦੀ ਨਹੀਂ, ਉਸ ਖੇਤ ਵਿੱਚ ਬੀਜ ਬੋਓਗੇ ਤਾਂ ਬੀਜ ਵੀ ਗਿਆ, ਮਿਹਨਤ ਵੀ ਗਈ, ਕੁਛ ਨਹੀਂ ਮਿਲਣਾ। ਇਸੇ ਤਰ੍ਹਾਂ ਜੇ ਕਿਸੇ ਅਣ ਅਧਿਕਾਰੀ ਨੂੰ ਦਾਨ ਦੇ ਰਹੇ ਹੋ ਤਾਂ ਉੱਥੇ ਕੁਝ ਵੀ ਨਹੀਂ ਜਾਣਾ। ਤਾਂ ਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਬਿਆਨ ਕੀਤਾ ਹੈ, ਦਾਨ ਦਿਓ ਇਨ ਹੀ ਕੋ ਭਲੋ ਅਰ ਆਨ ਕੋ ਦਾਨ ਨਾ ਲਾਗਤ ਨੀ ਕੋ, ਮੇਰੇ ਖਾਲਸੇ ਨੂੰ ਦਾਨ ਦੇਣਾ, ਖਾਲਸਾ ਸਾਰੇ ਨਸ਼ਿਆਂ ਤੋਂ ਦੂਰ ਹੈ, ਜਗਤ ਝੂਠ ਆਦਿ ਤੋਂ ਦੂਰ ਹੈ। ਦੂਜਾ ਗੁਰੂ ਕਾ ਪਿਆਰਾ, ਰੱਬ ਦਾ ਭਜਨ ਕਰਨ ਵਾਲਾ ਖਾਲਸਾ ਹੈ। ਰੱਬ ਦੇ ਭਜਨ ਕਰਨ ਵਾਲੇ ਜਦੋਂ ਆਪਣੇ ਮੂੰਹ 'ਚ ਕੋਈ ਬੁਰਕੀ ਪਾਉਂਦੇ ਹਨ, ਉਦੋਂ ਵੀ ਰੱਬ ਦਾ ਨਾਮ ਜਪਦੇ, ਉਹ ਰੱਬ ਨੂੰ ਜਾਂਦਾ ਹੈ ਖਾਲਸਾ ਜੀਓ। ਇਸ ਕਰਕੇ ਜੇ ਦੇਣਾ ਹੈ ਤਾਂ ਖਾਲਸੇ ਪੰਥ ਨੂੰ ਦਈਏ, ਗੁਰਸਿੱਖਾਂ ਨੂੰ ਦਈਏ, ਜਿਹੜੇ ਰੱਬ ਦੇ ਪਿਆਰੇ ਬਿਹੰਗਮ ਸਿੰਘ ਹਨ ਉਹਨਾਂ ਨੂੰ ਦਈਏ।
ਇਹ ਪਾਤਸ਼ਾਹ ਸਾਡੇ 'ਤੇ ਬਖਸ਼ਿਸ਼ ਕਰਨ ਅਤੇ ਇਸੇ ਤਰ੍ਹਾਂ ਆਪ ਜੀ ਅੱਗੇ ਵਿਚਾਰ ਸ਼੍ਰਵਣ ਕਰਦੇ ਰਹਿਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।